हेलो फ्रेंड्स, वेलकम टू माय चैनल जिसका नाम है सिमरन पंजाबी। चैनल में खास तौर पर पंजाबी के स्टूडेंट लिए बनाया जो एंटी एग्जाम की तैयारी कर रहे हैं, तो इतने आके अपने एग्जाम की तैयारी कर सकते हैं। डिफरेंट टाइप की इनफॉर्मेशन प्रोवाइड करवा रही हैं जो तुम्हारे एग्जाम वास्ते जरूरी है। चैनल को सब्सक्राइब जरूर कर लो, नाल देना बेल आइकन जरूर दबा लो ताकि तुम्हें नोटिफिकेशन मिलती रहे। इसके अलावा लाइक जरूर करो, वीडियोस को शेयर करो, कमेंट करके दसो। जिवें कि तुहानू पता एग्जाम तुहाडा कोल आ रहा है, तो उसके वास्ते भी रोज़ साडी लाइव क्लासेस चलदियां ने शाम को, जिस विच असीं एमसीक्यूज करते हैं। एंड इस तो अलावा ये छोटे छोटे टॉपिक जिहड़े कि ने वो भी मैं तुहानू करवा रही हाँ नाल दे नाल। बाकी अगर जिहड़े जॉब्स वास्ते हुण तुहाडा एग्जाम होना है, वैकेंसीज जिहड़ियां निकलियां सी उसके वास्ते भी तुसीं तैयारी कर सकते हो। काफ़ी ज़्यादा तुहानू इत्थे वीडियोज मिल जाणगियां डिटेल वाइज, वो भी तुसीं कर सकते हो। नाल दे नाल प्ले लिस्ट अगर तुहानू औख होवे लभण दे विच, तां प्ले लिस्ट भी बनी हुई है, नाल दे नाल उसदे विच भी तुसीं टॉपिक देख सकते हो। अज का जो टॉपिक है गए साढ़े को है औचित्य के बारे अज असी पढ़ा। सब तो पहले असी परिभाषा के स्वरूप के बारे पढ़ा। ये थोड़ा जहा ना लेंथी टॉपिक है गए, सो जिन्ना जरा हो सकेगा उन्ना ही असी की गवा कर सकेंगे, ठीक है। सब तो पहला आता वा कि संस्कृत काव्य शास्त्र के आचार्य ने वख वख काव्य तत्ता से विचार करते हुए आपो अपनी दृष्टि के अनुसार किसी ना किसी तत्व में की गए प्रमुखता प्रदान की थी। यह संस्कृत काव्य शास्त्र विच पांच संप्रदाय प्रचलित हुए, जिस विच अलंकार, रीति, वकोक्ति, धुनि ते रस आंदे सी। उपरोक्त सारे ही तत्व ही जिहड़े हैगे सी उह काव्य सोहज दे जां तां कारक हन जां तां की कहिंदे उपकारक ने। यह सारे तत्व काव्य दे विच अनुपात अनुसार मिल के काव्य सोहज जिहड़ा हैगा सी पैदा कर सकते हन। इस तों अगे भी उपरोक्त तत्व अनुकूल स्थिति विच लोड़ अनुसार वरते जाण नाल ही काव्य शोभा की उत्पत्ति या वाधे विच सहायक सिद्ध हो सकदा। सो कहते हैं कि जिन्हें भी असं पिछे पढ़े ने, तो तुम्हें भी पता है कि वक् वक् आचार्य जड़े अगे से उन्होंने आपो अपने तरीके दे नाल दस्या सी कि काव्य दे विच सब तो उत्तम तत्व जड़ा हैगा वा कि बाकी जड़े गए सी वह तत्व जरूर वरते गए ने गिने, बट की कहने ये थोड़े जे साइड तत्व आए थे। हर एक की मर्जी के मुताबिक हर एक ने अपने अपने जड़े है इसके पिछे विचार जरूर किए ने। कोई तत्व किस स्थिति दे विच किस अनुपात दे विच ते काव दे तत्ता नाल किस संबंध विच पेश होए, ये सवाल उत्ते विचार करन वाला साढ़े को औचित्य सिद्धांत जिहड़ा अकवांदा है। मतलब यह जिन्हें भी तत्व है ने जिहड़े काव दी शोभा वधाउंदे ने जां फिर काव दे विच सोहज पैदा करदे ने, किस अनुपात दे विच किस तरीके दे नाल पेश कीते जाण, यह जिहड़ा हैगा सी औचित्य सिद्धांत दे विच ही देखदे हां। औचित्य सिद्धांत जिहड़ा हैगा वा दा आधार यह है कि काव दा हरेक शोभा उत्पादक दा शोभा कारक अंग लोड़ींदे अनुपात ते लोड़ींदे स्थान ते पेश होना चाहिदा है। मतलब कि जिहड़ा तत्व तुसी यूज करदे पए हो ओह की गवा सही तरीके दे नाल सही स्थान दे उत्ते ओह पेश होना चाहिदा है। मिसाल वजो जे कोई सुंदर स्त्री अपना जिहड़ा मुख गहनिया नाल लद लवे, तां गहने उस दी सुंदरता विच वाधा करन दी बजाय उस नूं की कहिंदे कुरूप बना दिंदे ने। इस तरह जे किसी नौजवान ने पजामे दे नाल टाई लाई होवे ते उस दे कोट पैंट दे रंग डिजाइन आपस च मेल ना खांदे होण, जां किसी औरत दे कांटियां जां नक्क दी नत्थ आकार विच अनुपात ना होवे, तां वेखण वाले लई सब कुछ की कहना हासोहीना हो जांदा है। इस तरीके दे नाल जदों एक रचना दे विच सारे तत्व लाजमी तरीके नाल सही तौर ते यूज किए जाते हैं, वह साढ़े को औचित्य दे विच ही पता लगता है किस तरीके दे नाल ये यूज किए जाते हैं। हुण जिवें उपरोक्त मिसालां दे काव्य दे सोहजकारी तत्ता ते भी लागू हुंदियां ने। अनलोड़ींदे जटिल अलंकार नाल सजाया काव्य कि बेफजूल जदों अलंकार किसी चीज विच वाड़े जाण, विचित्र घटनावां नाल भरपूर कथात्मक साहित होवे, यानी कि बिना फालतू दीआं घटनावां उस दे विच ऐड कीतीआं जाण, विरोधी रस दा नाल मेल होवे, प्रतिकूल स्थितियां विचों अनुकूल भाव सिरजण दी कोशिश, सब काव्य दी शोभा दे विच की हुंदे ने कमी लै आउंदे ने। सो औचित्य दे विच असीं इह चीज़ां पढ़दे ने कि जिहड़ियां काव्य नूं सोहज प्रदान करदियां जां काव्य दे जिहड़े तत्व हुंदे ने किस तरीके नाल किस स्थिति दे विच ते किहड़े स्थान दे उत्ते यूज कीते जाण। किसी देश के लोगों में किसी खास युग अंदर जिहड़ी संस्कृत प्रचलित होंदी उसके सर्व प्रमाणित मुल्लां अनुसार ही उस देश के लोगों की औचित्य धारणा बनती है। संस्कृत मुल्लां विच परिवर्तन औचित्य धारणा दे विच भी परिवर्तन आता है। मिसाल वजो भरत मुनि के समय में संस्कृत भाषा का स्थान जिहड़ा हैगा सी उह काफ़ी उच्चा समझा जांदा सी, इसलिए उसके नाटक अभिजात वर्ग के पात्रा या फिर संस्कृत लई संस्कृत भाषा उचित करार दिती गई सी। सो ऑब्वियसली जो जिथे जिहड़ी भाषा प्रचलित होएगी ते अगर वो उस तरीके दे नाल अपने विचार जिस भाषा दे विच प्रचलित करेगा तो उसका मेन यही मोटिव होएगा
ਜਿਹੜੇ ਭਾਸ਼ਾ ਲੋਕਾਂ ਦੇ ਜ਼ਿਆਦਾ ਸਮਝ ਦੇ ਵਿੱਚ ਆ ਰਹੀ ਹੈ, ਮੈਂ ਉਸੇ ਦੇ ਵਿੱਚ ਆਪਣੇ ਵਿਚਾਰ ਜਿਹੜੇ ਦੱਸਾਂ। ਸੋ ਉਹਨਾਂ ਨੇ ਸੰਸਕ੍ਰਿਤ ਨੂੰ ਹੀ ਜ਼ਿਆਦਾ ਯੂਜ਼ ਕੀਤਾ। ਆਈਸੀ ਨੰਦਾ ਨੇ ਆਪਣੀ ਇਕਾਂਗੀ ਮਾਂ ਦਾ ਡਿਪਟੀ ਵਿੱਚ ਅਨਪੜ੍ਹ ਮਾਂ ਨਾਲ ਅੰਗਰੇਜ਼ੀ ਵਿੱਚ ਗੱਲਾਂ ਕਰਦੇ ਪੁੱਤ ਦਾ ਮਜ਼ਾਕ ਉਡਾਉਂਦਾ ਹੈ ਨਵਾਂ। ਇਕਾਂਗੀ ਦਾ ਨੰਦਾ ਅਜਿਹਾ ਇਸ ਲਈ ਕਰਦਾ ਹੈ ਕਿ ਪੁੱਤਰ ਸਥਿਤੀ ਅਨੁਸਾਰ ਜਿਹੜਾ ਹੈਗਾ ਸੀ ਉਹ ਨਹੀਂ ਬੋਲ ਰਿਹਾ। ਜੇਕਰ ਉਹ ਉਸਨੂੰ ਉਸੇ ਲੈਂਗੁਏਜ ਦੇ ਵਿੱਚ ਆਪਣੀ ਮਾਂ ਨਾਲ ਗੱਲਾਂ ਕਰਦਾ ਦੈਨ ਉਹ ਚੀਜ਼ ਸਹੀ ਹੋਣੀ ਸੀ, ਪਰ ਇੱਥੇ ਕੀ ਨਵਾਂ, ਇੱਕ ਹਾਸੋਹੀਣੀ ਚੀਜ਼ ਹੋ ਜਾਂਦੀ ਹੈ। ਇਸੇ ਗੱਲ ਨੂੰ ਮਨੁੱਖੀ ਕਦਰਾਂ ਕੀਮਤਾਂ ਦੇ ਖੇਤਰਾਂ ਵਿੱਚ ਮਿਸਾਲ ਲੈ ਕੇ ਵੀ ਉਹਨਾਂ ਨੇ ਕੀ ਗਵਾ ਇੱਥੇ ਸਪਸ਼ਟ ਕੀਤਾ ਹੈ। ਜਿਵੇਂ ਹੁਣ ਦੇਖੋ ਕੀ ਕਹਿੰਦੇ, ਭਾਰਤੀ ਸੰਸਕ੍ਰਿਤ ਵਿੱਚ ਜਿਵੇਂ ਦਾਨ ਮਨੁੱਖ ਦਾ ਉੱਤਮ ਗੁਣ ਗਿਣਿਆ ਗਿਆ ਹੈ, ਇਸ ਲਈ ਜਦੋਂ ਭਾਰਤੀ ਸਥਿਤੀ ਅਨੁਸਾਰ ਢਾਲਿਆ ਹੋਇਆ ਮਨੁੱਖ ਰਾਜਾ ਹਰੀਸ਼ ਚੰਦਰ ਦੀ ਬੀਰਤਾ ਦੀ ਕਥਾ ਪੜ੍ਹਦਾ ਹੈ ਤਾਂ ਉਸਨੂੰ ਇਹ ਖਿਆਲ ਉਚਿਤ ਕਰਦਾ ਹੋਇਆ ਹਰੀਸ਼ ਚੰਦਰ ਦੀ ਪਤਨੀ ਤੇ ਪੁੱਤਰ ਦੀ ਸਥਿਤੀ ਪ੍ਰਤੀ ਹਮਦਰਦੀ ਰੱਖਦਾ ਹੋਇਆ ਹਰੀਸ਼ ਚੰਦਰ ਦੀ ਦਾਨ ਬੀਰਤਾ ਤੋਂ ਬਹੁਤ ਪ੍ਰਭਾਵਿਤ ਹੁੰਦਾ ਹੈ। ਹੁਣ ਦੇਖੋ, ਪਰੰਤੂ ਆਧੁਨਿਕ ਯੁੱਗ ਦੇ ਵਿੱਚ ਜਦੋਂ ਅਸੀਂ ਦਾਨ ਦੀ ਕੀਮਤ ਪ੍ਰਤੀ ਸ਼ੰਕਾ ਪੈਦਾ ਕਰਦੇ ਨੇ ਤੇ ਸ਼ਾਇਦ ਉਪਰੋਕਤ ਸਾਨੂੰ ਇਹ ਜਿਹੜਾ ਕਰਮ ਹੈਗਾ ਉਹ ਉਚਿਤ ਲੱਗਾ। ਹੁਣ ਪੁਰਾਣੇ ਟਾਈਮ ਦੇ ਵਿੱਚ ਕਿੰਨਾ ਕਿੰਨਾ ਦਾਨ ਦਿੰਦੇ ਸੀ, ਜਾਂ ਫਿਰ ਕੋਈ ਇਹੋ ਜਿਹੀ ਸਥਿਤੀ ਅਸੀਂ ਪੜ੍ਹਦੇ ਹਾਂ ਨਾ ਜਿਹਦੇ ਵਿੱਚ ਦਾਨ ਦੇ ਬਾਰੇ ਦੱਸਿਆ ਗਿਆ। ਪੁਰਾਣੇ ਲੋਕਾਂ ਨੂੰ ਇਹ ਚੀਜ਼ਾਂ ਸਹੀ ਲੱਗਣਗੀਆਂ ਕਿਉਂਕਿ ਉਹਨਾਂ ਦੀ ਸਥਿਤੀ ਉਸ ਤਰੀਕੇ ਦੀ ਗਈ ਹੈ, ਬਟ ਅਗਰ ਅੱਜ ਦੇ ਤੌਰ ਤੇ ਅਸੀਂ ਦੇਖਿਆ ਇਹ ਚੀਜ਼ ਸਾਨੂੰ ਸਹੀ ਨਹੀਂ ਲੱਗੇਗੀ। ਠੀਕ ਹੈ, ਬਾਕੀ ਇਹ ਵੀ ਚੀਜ਼ ਉਹੀ ਦੱਸੀ ਹੈ ਜੋ ਇਹ ਚੀਜ਼ ਸਕਿਪ ਕਰਾਂਗੇ। ਅੱਗੇ ਦੇਖੋ, ਔਚਿਤਯ ਸਿਧਾਂਤ ਵਿਸ਼ਲੇਸ਼ਣ ਦੇ ਬਾਰੇ ਪੜਾਂਗੇ। ਇੱਕ ਵਿਸ਼ੇਸ਼ ਸਿਧਾਂਤ ਦੇ ਰੂਪ ਵਿੱਚ ਔਚਿਤਯ ਦਾ ਪ੍ਰਤਿਪਾਦਨ ਤਾਂ ਕਿਹਨੇ ਕੀਤਾ ਸੀ, ਆਚਾਰੀਆ ਕੇਸ਼ਮਿੱਤਰ, ਜੋ ਕਿ 11ਵੀਂ ਸਦੀ ਦੇ ਵਿੱਚ ਕੀਤਾ ਸੀ। ਪਰ ਉਸ ਤੋਂ ਪਹਿਲਾਂ ਦੇ ਆਚਾਰਿਆ ਨੇ ਵੀ ਹੋਰ ਸ਼ਬਦਾਂ ਦੀ ਵਰਤੋਂ ਕਰਕੇ ਜਾਂ ਇਸੇ ਸ਼ਬਦ ਦੇ ਦੁਆਰਾ ਇਸ ਦੇ ਸਰੂਪ ਤੇ ਮਹੱਤਵ ਉੱਤੇ ਚਰਚਾ ਕੀਤੀ ਹੈ। ਇਸ ਪ੍ਰਸੰਗ ਵਿੱਚ ਸਭ ਤੋਂ ਪਹਿਲਾਂ ਨਾਮ ਅਸੀਂ ਭਰਤ ਮੁਨੀ ਦਾ ਹੀ ਆਉਂਦਾ ਹੈ। ਅਗਰ ਤੁਸੀਂ ਕਈ ਜਗ੍ਹਾ ਤੇ ਦੇਖੋ ਭਾਵੇਂ ਤੇ ਭਰਤ ਮੁਨੀ ਜ਼ਿਆਦਾਤਰ ਇਹਨਾਂ ਦੇ ਹੀ ਨਾਮ ਆਉਂਦੇ ਹੈਗੇ ਨੇ ਜਿਨ੍ਹਾਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹਨਾਂ ਦੇ ਬਾਰੇ ਥੋੜਾ ਜਿਹਾ ਹਿੰਟ ਤਾਂ ਸਾਨੂੰ ਜ਼ਰੂਰ ਦਿੱਤੇ ਹੋਏ ਸੀ। ਉਹਨਾਂ ਨੇ ਉਚਿਤ ਦੀ ਧਾਰਨਾ ਅਨੁਰੂਪਤਾ ਜਾਂ ਅਨੁਕੂਲਤਾ ਸ਼ਬਦਾਂ ਦੀ ਪ੍ਰਗਟ ਕੀਤੀ ਸੀ ਵਰਤੋਂ। ਠੀਕ ਹੈ, ਮਤਲਬ ਉਹਨਾਂ ਨੇ ਡਾਇਰੈਕਟ ਸਾਨੂੰ ਔਚਿਤਯ ਨਹੀਂ ਦੱਸੇ ਸੀ, ਅਨੁਕੂਲ ਤੇ ਅਨੁਰੂਪਤਾ ਸ਼ਬਦ ਜਿਹੜੇ ਵਰਤੋਂ ਉਹਨਾਂ ਨੇ ਇਸੀ ਜਗ੍ਹਾ ਕੀਤੇ ਸੀ। ਉਸ ਅਨੁਸਾਰ ਨਾਟਕ ਦੇ ਸਾਰੇ ਅੰਗਾਂ ਵਿੱਚ ਅਨੁਰੂਪਤਾ ਹੋਣੀ ਚਾਹੀਦੀ, ਮਤਲਬ ਇੱਕ ਕਹਿ ਸਕਦੇ ਸਟੇਬਲ ਹੋਣੇ ਚਾਹੀਦੇ ਨੇ ਕਿ ਹਰ ਇੱਕ ਜਿਹੜਾ ਤੁਸੀਂ ਤੱਤ ਜਾਂ ਅੰਗ ਵਰਤ ਰਹੇ ਹੋ ਉਹਨਾਂ ਦੇ ਵਿੱਚ ਇੱਕ ਸੰਤੁਲਨ ਹੋਣਾ ਚਾਹੀਦਾ ਹੈ ਤੇ ਅਨੁਰੂਪਤਾ ਲੋਕ ਵਿਹਾਰ ਦੀ ਅਨੁਸਾਰ ਹੀ ਹੋਣੀ ਚਾਹੀਦੀ ਹੈ। ਉਹ ਲਿਖਦੇ ਹਨ ਕਿ ਪਾਤਰਾਂ ਦਾ ਜਿਹੜਾ ਪਹਿਰਾਵਾ ਉਮਰ ਮੁਤਾਬਕ ਹੋਣਾ ਚਾਹੀਦਾ ਹੈ, ਅਦਾਕਾਰ ਵਾਰਤਾਲਾਪ ਅਨੁਸਾਰ ਹੋਣੇ ਚਾਹੀਦੇ ਨੇ, ਹਰ ਇੱਕ ਚੀਜ਼ ਜਿਹੜੀ ਹੈਗੀ ਆ ਉਚਿਤ ਹੋਣੀ ਚਾਹੀਦੀ ਹੈ। ਤੇ ਇਸੇ ਭਰਤਮੁਨੀ ਨੇ ਆਪਣੇ ਸ਼ਲੋਕ ਵਿੱਚ ਪੰਜੇਬਾਂ ਨੂੰ ਗਲੇ ਵਿੱਚ ਪਾਉਣਾ ਉਸੇ ਤਰੀਕੇ ਨਾਲ ਇੱਕ ਹਾਸੋਹੀਣਾ ਵੀ ਕਿਹਾ ਹੈ। ਸਪਸ਼ਟ ਹੈ ਕਿ ਭਰਤ ਮੁਨੀ ਤੇ ਕੇਸ਼ਮੇਦਰ ਜਿਹੜੇ ਗਏ ਸੀ, ਜਿਨ੍ਹਾਂ ਨੇ ਇਹ ਸਿਧਾਂਤ ਸਾਨੂੰ ਦਿੱਤਾ ਸੀ, ਉਹਨਾਂ ਵਿੱਚ ਸਮਤਾ ਹੈ। ਭਾਵੇਂ ਸ਼ਬਦ ਜਿਹੜੇ ਗਏ ਸੀ ਦੋਨਾਂ ਦੇ ਵੱਖੋ ਵੱਖਰੇ ਉਹਨਾਂ ਨੇ ਵਰਤੇ ਸੀ। ਭਰਤ ਮੁਨੀ ਤੋਂ ਪਿੱਛੋਂ ਅਲੰਕਾਰਵਾਦੀ ਜਿਹੜੇ ਗਏ ਸੀ ਭਾਵੇਂ ਨੇ ਵੀ ਔਚਿਤਯ ਸੰਬੰਧੀ ਸੰਕੇਤ ਕੀਤਾ ਸੀ। ਉਹਨਾਂ ਨੇ ਇਸਨੂੰ ਦੋਸ਼ ਰਹਿਤ ਰਚਨਾ ਨੂੰ ਕਾਵਿ ਆਖਿਆ ਹੈ। ਉਹਨਾਂ ਅਨੁਸਾਰ ਦੋਸ਼ ਯੁਕਤ ਰਚਨਾ ਵੀ ਵਿਸ਼ੇਸ਼ ਸੰਯੋਜਨ ਕਾਰਨ ਅਤਿਅਤ ਸੋਹਜਮਈ ਹੋਣੀ ਮਿਲਦੀ ਹੈ। ਮਤਲਬ ਜਿਸ ਰਚਨਾ ਵਿੱਚ ਕੋਈ ਵੀ ਦੋਸ਼ ਨਾ ਹੋਵੇ ਉਹ ਰਚਨਾ ਜਿਹੜੀ ਹੈਗੀ ਹੈ ਕਾਵਿ ਉਹਨਾਂ ਨੇ ਕਿਹਾ ਸੀ। ਤੇ ਇਹ ਕਿਹਨਾਂ ਨੇ ਕਿਹਾ ਸੀ ਸਾਨੂੰ? ਭਾਵੇਂ ਨੇ। ਇਸ ਤੋਂ ਇਲਾਵਾ ਦੰਡੀ ਜਿਹੜੇ ਹੈਗੇ ਸੀ ਉਹਨਾਂ ਨੇ ਵੀ ਵਿਚੇਚਨ ਔਚਿਤਯ ਤੇ ਆਧਾਰਿਤ ਮੰਨਿਆ ਹੈ। ਅਨੁਚਿਤ ਸੰਯੋਜਨ ਨਾਲ ਹੀ ਜਿਹੜਾ ਦੋਸ਼ ਪੈਦਾ ਹੁੰਦਾ ਹੈ ਤੇ ਉਚਿਤ ਤੱਤਾਂ ਦੇ ਜਦੋਂ ਕਹਿੰਦੇ ਕਿ ਜੇਕਰ ਅਸੀਂ ਕਿਸੇ ਰਚਨਾ ਦੇ ਵਿੱਚ ਜਿਹੜੇ ਤੱਤ ਹੈਗੇ ਉਚਿਤ ਤਰੀਕੇ ਦੇ ਨਾਲ ਨਹੀਂ ਵਰਤਾਂਗੇ ਤਾਂ ਹੀ ਦੋਸ਼ ਪੈਦਾ ਹੁੰਦਾ, ਜਦੋਂ ਇਹਨਾਂ ਨੂੰ ਸਹੀ ਤਰੀਕੇ ਦੇ ਨਾਲ ਵਰਤਾਂਗੇ ਤਾਂ ਉਹ ਚੀਜ਼ ਜਿਹੜੀ ਹੈਗੀ ਆ ਉਹ ਉੱਤਮ ਲੱਗਣੀ ਸ਼ੁਰੂ ਹੋ ਜਾਏਗੀ। ਰੁਦਰ ਜਿਹੜੇ ਗਏ ਸੀ ਪਹਿਲੇ ਅਲੰਕਾਰਵਾਦੀ, ਉਹਨਾਂ ਨੇ ਵੀ ਉਚਿਤ ਸ਼ਬਦ ਦੀ ਵਰਤੋਂ ਆਪਣੇ ਗ੍ਰੰਥ ਕਾਵਿ ਅਲੰਕਾਰ ਦੇ ਵਿੱਚ ਕੀਤੀ। ਉਹਨਾਂ ਨੇ ਰਸ ਔਚਿਤਯ, ਅਲੰਕਾਰ ਔਚਿਤਯ, ਵ੍ਰਿਤੀ ਔਚਿਤਯ ਆਦਿ ਸਾਰੇ ਕਾਵ ਅੰਗਾਂ ਤੇ ਵੱਖਰਾ ਵੱਖਰਾ ਉਹਨਾਂ ਨੇ ਵਿਚਾਰ ਕੀਤਾ ਸੀ। ਸੋ ਹੁਣ ਜਿੰਨਾ ਵੀ ਪੜਿਆ ਇਸ ਦੇ ਵਿੱਚ ਇਹਨਾਂ ਸਾਰਿਆਂ ਨੇ ਬਾਰੇ ਦੱਸਿਆ ਗਿਆ ਕਿ ਹਰ ਇੱਕ ਨੇ ਕੁਛ ਨਾ ਕੁਛ ਤਰੀਕੇ ਦੇ ਨਾਲ ਔਚਿਤਯ ਬਾਰੇ ਆਪਣੀ ਧਾਰਨਾ ਜ਼ਰੂਰ ਦਿੱਤੀ ਸੀ। ਸਟਾਰਟਿੰਗ ਕੀਤੀ ਸੀ ਭਰਤ ਮੁਨੀ ਨੇ, ਸ਼ਬਦ ਉਹਨਾਂ ਦੇ ਵੱਖਰੇ ਸੀ ਪਰ ਮੇਲ ਖਾਂਦੇ ਸੀ ਕੇਸ਼ਮੇਦਰ ਦੇ ਨਾਲ। ਬਾਕੀ ਜਿਹੜੇ ਗਏ ਸੀ ਉਹਨਾਂ ਨੇ ਵੀ ਇਹਨਾਂ ਦੇ ਬਾਰੇ ਥੋੜਾ ਥੋੜਾ ਐਕਸਪਲੇਨ ਜ਼ਰੂਰ ਕੀਤਾ ਸੀ। ਕੇਸ਼ਮੇਦਰ ਜਿਹੜੇ ਗਏ ਸੀ ਉਹ ਆਨੰਦ ਵਰਧਨ ਦੇ ਸ਼ਿਸ਼ ਸੀ। ਉਹਨਾਂ ਨੇ ਆਨੰਦ ਵਰਧਨ ਦੇ ਸਿਧਾਂਤ ਜਿਨ੍ਹਾਂ ਨੇ ਧੁਨੀ ਵਾਲਾ ਦਿੱਤਾ ਸੀ ਨੂੰ ਕਾਵਿ ਦੇ ਇੱਕ ਸਰਵ ਵਿਆਪਕ ਸਿਧਾਂਤ ਦੇ ਰੂਪ ਵਿੱਚ ਪ੍ਰਤਿਸਥਾਪਿਤ ਕੀਤਾ ਸੀ। ਉਸਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਸੀ ਕਿ ਕਾਵਿ ਦੀ ਆਤਮਾ ਭਾਵੇਂ ਰਸ ਹੈ, ਜਿੰਦ ਜਾਨ ਜਿਹੜੀ ਹੈਗੀ ਹੈ, ਪਰੰਤੂ ਜੀਵਨ ਜਾਂ ਫਿਰ ਕਹਿ ਸਕਦੇ ਹੋ ਉਹ ਔਚਿਤ ਹੀ ਹੈ। ਅੱਗੇ ਦੇਖੋ ਔਚਿਤ ਵਿਚਾਰ ਚਰਚਾ ਦੇ ਬਾਰੇ ਕੀ ਦੱਸਿਆ ਗਿਆ ਹੈ।
आचार्य केशव मेहद्र ने अपने ग्रंथ और चित्ते विचार चर्चा विच भी इस सिद्धांत की व्याख्या की है। उन्होंने औचित्य का लक्षण दसते हुए लिखा है कि जो इस दे अनुरूप है। आचार्य उसे नु उचित आखते हैं जा उचित का भाव ही औचित्य है, मतलब उचित औचित्य यह आएगा गवा कि उचित तरीके दे नाल जड़े वर्तो किए गए सारे तत् काव्य दे विच ओ की आएंगे साढ़े को औचित्य सिदा। उसने ने अपने ग्रंथ दे विच काव्य दे 28 अंग बनाए, मतलब किन्ने केशव मेहद्र ने अपने ग्रंथ औचित्य विचार चर्चा विच काव्य दे 28 अंग गिनाए ने। हरेक अंग दे औचित्य उत्ते उन्होंने वक्री वक्री एक चर्चा की है जां विचार किया है। अंत विच बाकी दे अंगा विच भी औचित्य दी लोड़ उत्ते जोर दे के अपना अपना जिहड़ा है गवा ओ मत स्पष्ट किया है कि औचित्य कारण ही काव्य दे हरेक अंग विच की नवा सोहज प्रवेश हुंदा है, समुची रचना सोहजात्मक जड़ी बनती है। उस दी व्याख्या तो स्पष्ट हुंदा है काव्य दे अनेक अंग हन ते हरेक अंग दी मात्रा लोड़ अनुसार होनी चाहिए है, उस दी वरतों लड़िंदे स्थान ते ही होनी चाहिए है। वही आ गया कि हर एक चीज की सही तरीके दे नाल सही जगह दे उत्ते वरतों होनी चाहिए है, ता ही काव्य दे विच इक सोहज आंदा है। हुण अगे इन्हां ने दसे होए ने केशव मेहद्र ने काव्य अंगा दा वर्गीकरण हेठ लिखे अनुसार किया है, जिवें फर्स्ट आएगा भाषा शैलीगत औचित्य। इन्हां दे अगो टाइप जिहड़ियां हैगियां ना अंग दसे गए ने काव्य अंगा दे बारे, उन्हां दे बारे हैगा वा उन्हां दे अंतर्गत व्याकरण शास्त्र ते आधारित क्रिया औचित्य। व्याकरण वही आ गई भाषा बारे जिस विच साडे को क्रिया औचित्य आंदी है, कारक लिंग वचन विशेषण उपसर्ग निपात काल आदि का औचित्य, पद औचित्य वाक औचित्य छंद औचित्य गुण औचित्य अलंकार औचित्य शब्द औचित्य अर्थ औचित्य आदि काव्य दे 17 अंग शामिल इस दे विच कीते गए ने। भाषा शैलीगत यानी कि दोनों के बारे दसिया गया है गवा केड़े केड़े इस दे विच अंग आ जाते हैं। अगे आएगा है गवा साडे को नैक्सट रचना विधान औचित्य। इस दे विच केवल प्रबंध औचित्य आंदा है गवा, रचना जिहड़ी असीं रचने हां उन्हां दे बारे पूरा पूरा प्रबंध। विषय औचित्य इस दे विच विचार औचित्य तत् औचित्य सार औचित्य शामिल ने, ते कल्पना औचित्य इस दे अंतर्गत केशव मेहद्र ने प्रतिभा औचित्य आंदा है, मतलब एक आ गई साडे को भाषा दे बारे, एक आ गई पूरी दी पूरी रचना दे बारे, एक आ गया उसकी विषय दे बारे, एक आ गया उसके विच जिहड़ी कल्पना आंदी है। हर एक दे विच उन्होंने जिहड़े जिहड़े तत् या अंग शामिल किए ने उन्होंने बारे दसिया होया है। अगे आएगा पंजाबी आलोचना ते औचित्य विचार चर्चा दे बारे दसिया है। आधुनिक आलोचक भावे इस शब्द की वरतों नहीं करते ने, परंतु इस दे भाव नू आलोचना दे सिद्धांत निर्धारित करते समय ते व्यवहारिक आलोचना करते समय जरूर ध्यान दे विच रखते ने। मतलब अजकल इस नू कुछ होर नाम दे नाल चलो बुलाया जाता है गवा, बट की है गवा कहते कि इन्हां दी वरतों आलोचना दे सिद्धांत निर्धारित करते समय ते व्यवहारिक आलोचना करते समय जरूर ध्यान दे विच रखा जाता है। मिसाल वजो प्रबंध काव जिहड़ा असीं पढ़िया सी ते वखरे वखरे रूप जिवें महाकाव खंड काव वार काव किस्सा काव नावल कहानी नाटक आदि दे कथानक बारे विचार करते समय आलोचक असल दे विच केशव मेहद्र दे प्रबंध औचित्य दी ही गल कर रहे हुंदे हन। जे कथानक दीआं घटनावां मन्नण योग ना होण, ਉਹਨਾਂ ਨੂੰ ਮੌਕਾ ਮੇਲ ਵਰਗੇ ਆਰਜ਼ੀ ਢੰਗਾਂ ਦੇ ਨਾਲ ਜੋੜਿਆ ਗਿਆ ਹੋਵੇ, ਉਹਨਾਂ ਵਿੱਚ ਕਰਾਮਾਤੀ ਜਾਂ ਵਿਚਿੱਤਰ ਅੰਸ਼ਾਂ ਦੀ ਭਰਮਾਰ ਹੋਵੇ, ਉਹਨਾਂ ਵਿੱਚ ਲੋੜੀਂਦਾ ਕਾਰਜ ਕਾਰਨ ਸੰਬੰਧਾਂ ਨਾ ਹੋਵੇ ਜਾਂ ਪਾਤਰਾਂ ਦੀਆਂ ਘਟਨਾਵਾਂ ਵਿੱਚ ਸੁਮੇਲ ਨਾ ਹੋਵੇ, ਤਾਂ ਅਜਿਹੀ ਰਚਨਾ ਔਚਿਤ ਸਿਧਾਂਤ ਦੇ ਪੂਰੇ ਜਿਹੜੇ ਹੈਗੇ ਸੀ ਨਹੀਂ ਉੱਤਰਦੀ। ਹੁਣ ਪੂਰੀ ਪੂਰੀ ਮੇਨ ਲਾਈਨ ਦੇਖੋ ਕੀ ਦੱਸਿਆ ਹੈ। ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਹੈਗਾ ਵਾ ਕਿ ਜਿਹੜੇ ਪ੍ਰਬੰਧ ਕਾਵਿ ਹੈਗੇ ਨੇ ਜਿਹਨਾਂ ਦੇ ਬਾਰੇ ਉਹਨਾਂ ਨੇ ਦੱਸਿਆ ਹੈਗਾ ਵਾ, ਇਹਨਾਂ ਦੇ ਕਥਾਨਕ ਦੇ ਬਾਰੇ ਵਿਚਾਰ ਕੀਤਾ ਹੈਗਾ ਵਾ, ਕਹਿੰਦੇ ਇਹਨਾਂ ਦੇ ਵਿੱਚ ਉਹਨਾਂ ਨੇ ਕਿ ਇਹ ਅਗਰ ਇਹਨਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਦੇ ਬਾਰੇ ਜ਼ਿਆਦਾਤਰ ਚੀਜ਼ਾਂ ਦੀ ਗੱਲ ਕੀਤੀ ਗਈ ਹੈਗੀ ਆ ਕਿ ਕਥਾਨਕ ਦੇ ਵਿੱਚ ਹਰ ਇੱਕ ਚੀਜ਼ ਉਚਿਤ ਢੰਗ ਦੀ ਹੋਣੀ ਚਾਹੀਦੀ ਹੈ। ਹੁਣ ਕਹਿੰਦੇ ਕਿ ਜੇਕਰ ਇਹਨਾਂ ਦੇ ਵਿੱਚ ਘਟਨਾਵਾਂ ਮੰਨਣ ਯੋਗ ਨਾ ਹੋਣ, ਮੌਕਾ ਮੇਲ ਦੀ ਸਥਿਤੀ ਹੋਏ, ਕਿਉਂਕਿ ਮੌਕਾ ਮੇਲ ਨਾ ਬਹੁਤ ਜ਼ਿਆਦਾ ਜਾਣੇ ਯੂਜ਼ ਨਹੀਂ ਕਰਦੇ ਹੈਗੇ, ਚੰਗਾ ਨਹੀਂ ਸਮਝਦੇ ਹੈਗੇ, ਇਹ ਆਰਜ਼ੀ ਢੰਗਾਂ ਦੇ ਨਾਲ ਘਟਨਾਵਾਂ ਨੂੰ ਜੋੜਿਆ ਜਾਵੇ
विचित्र ढंगा दी परिमार होवे, लड़िंदा कारज कारण संबंध ना होवे, तां इहो जी जिहड़ी रचना हुंदी है उह उचित नहीं होएगी और चित्र दे विच इह चीज नहीं आएगी। ठीक है, मतलब जिवें कथानक दे विच हर एक जिहड़ी घटना हैगी है जां कथानक दे विच जो गुंदिया गया हुंदा है हर एक सही तरीके दे नाल अपनी जगह दे उत्ते होवे तां उह जिहड़ी हैगी है उह चित्र दे विच आएगी। अगे देखो मिसाल वजो हुण नानक सिंह दे नावलां दे उत्ते मौका मेल दा जिहड़ा दोष लाया जांदा है उह चित्ते दे सिद्धांत नूं ध्यान विच ना रखण करके ही पैदा हुंदा है। इस तरह करतार सिंह दुग्गल दीआं कहानियां पारे मेरे विच जां फिर जीनत आपा दे विच पात्र परिस्थिति दे अमल विचकार अनुकूलता नहीं है, जिस करके प्रबंध और चित्ते दी घाट इस दे विच प्रतीत हुंदी है। एग्जाम्पलां वी उन्होंने देतीआं नाल नाल। प्रबंध काव्य विच कई बार यूं भी हुंदा है कि लेखक कुछ कहना चाहुंदा है परंतु कथानक विचों कोई होर ही गल जिहड़ी निकलदी है, जिवें विरक दी कहानी श्रृंगार दे विचों। इत्थे भी विचार जिहड़ा है ते सिरजना संगठन जिहड़ा हैगा वा विच असंगति रह गई है, जिस दे कारण औचित्य दी घाट आ गई है। सो पंजाबी आलोचना जिहड़ी ज्यादातर की गई है बहुत करके विषय वस्तु दे दुआले ही घूमदी रहिंदी है। किसे रचना दा विषय वस्तु की है, ਉਹ ਸਮਾਜ ਦੇ ਵਿਆਪਕ ਪ੍ਰਸੰਗ ਵਿੱਚ ਕਿੱਥੋਂ ਤੱਕ ਵਾਜਬ ਹੈ ਤੇ ਉਸਦਾ ਸਮਾਜ ਅਤੇ ਗਤੀਸ਼ੀਲ ਯਥਾਰਥ ਨਾਲੋਂ ਕਿੱਥੋਂ ਤੱਕ ਸੁਮੇਲ ਹੈ। ਹੁਣ ਇੰਨਾ ਸਾਰਾ ਇਸ ਦੇ ਵਿੱਚ ਇਹ ਦੱਸਿਆ ਗਿਆ ਵਾ, ਕਹਿੰਦੇ ਪੰਜਾਬੀ ਆਲੋਚਨਾ ਦੇ ਵਿੱਚ ਜ਼ਿਆਦਾਤਰ ਜਿਹੜੇ ਹੈਗੇ ਆ ਇਹ ਸ਼ਬਦ ਯੂਜ਼ ਨਹੀਂ ਕਰਦੇ, ਬਟ ਕਿਸੇ ਤਰੀਕੇ ਨਾਲ ਅੱਜ ਦੀ ਜਿਹੜੀ ਆਲੋਚਨਾ ਵਿਹਾਰਿਕ ਆਲੋਚਨਾ ਕਰਦੇ ਸਮੇਂ ਜਾਂ ਸਿਧਾਂਤ ਨਿਰਧਾਰਿਤ ਕਰਦੇ ਸਮੇਂ ਇਹਨਾਂ ਨੂੰ ਧਿਆਨ ਦੇ ਵਿੱਚ ਜ਼ਰੂਰ ਰੱਖਿਆ ਜਾਂਦਾ ਹੈ। ਮਿਸਾਲ ਉਹਨਾਂ ਨੇ ਲਈ ਹੈਗੀ ਆ ਪ੍ਰਬੰਧ ਕਾਵਿ ਜਾਂ ਬਾਕੀ ਗੱਲਾਂ ਦੇ ਬਾਰੇ, ਕਹਿੰਦੇ ਪ੍ਰਬੰਧ ਕਾਵਿ ਜਾਂ ਫਿਰ ਦੂਸਰੀ ਜਗ੍ਹਾ ਦੇ ਵਿੱਚ ਜੇਕਰ ਕਥਾਨਕ ਮੀਨ ਉਹਨਾਂ ਨੇ ਲਿਆ ਹੋਇਆ ਵਾ, ਜੇਕਰ ਕਥਾਨਕ ਦੇ ਵਿੱਚ ਹਰ ਇੱਕ ਘਟਨਾ ਜਿਹੜੀ ਹੈਗੀ ਆ ਉਹ ਔਚਿੱਤੇ ਯਾਨੀ ਕਿ ਸਹੀ ਤਰੀਕੇ ਦੇ ਨਾਲ ਰੱਖੀ ਗਈ ਹੋਏਗੀ ਤਾਂ ਉਹ ਜਿਹੜੀ ਘਟਨਾ ਜਾਂ ਉਹ ਕਥਾਨਕ ਸਾਨੂੰ ਉੱਤਮ ਲੱਗੇਗਾ, ਨਾ ਕਿ ਬਾਕੀ ਚੀਜ਼ਾਂ ਦੇ ਵਾਂਗ ਉਹ ਗੜਬੜੀ ਹੋ ਜਾਏਗਾ। ਐਗਜ਼ਾਮਪਲਾਂ ਇਹਨਾਂ ਨੇ ਦਿੱਤੀਆਂ ਹੋਈਆਂ ਵਾ ਨਾਨਕ ਸਿੰਘ ਦਾ, ਕਰਤਾਰ ਸਿੰਘ ਦੁੱਗਲ ਦੀਆਂ, ਇਸ ਤੋਂ ਇਲਾਵਾ ਵਿਰਕ ਦੀਆਂ ਕਹਾਣੀ ਸ਼ਿੰਗਾਰ ਦੀ। ਠੀਕ ਹੈ, ਅੱਗੇ ਦੇਖੋ ਚਿੱਤੇ ਸਿਧਾਂਤ ਤੇ ਪੱਛਮੀ ਚਿੰਤਨ ਦੇ ਬਾਰੇ ਹੁਣ ਗੱਲ ਕੀਤੀ ਗਈ ਹੈਗੀ। ਸੋ ਆਧੁਨਿਕ ਆਲੋਚਨਾ ਵਿੱਚ ਭਾਵੇਂ ਕਹਿੰਦੇ ਇਸ ਸ਼ਬਦ ਦੀ ਵਰਤੋਂ ਨਹੀਂ ਕੀਤੀ ਜਾਂਦੀ ਪਰੰਤੂ ਇਸ ਦੇ ਅਰਥਾਂ ਨੂੰ ਹਮੇਸ਼ਾ ਧਿਆਨ ਦੇ ਵਿੱਚ ਰੱਖਿਆ ਜਾਂਦਾ ਹੈ। ਪੱਛਮੀ ਵਿਦਵਾਨਾਂ ਨੇ ਆਪਣੇ ਸਹਿਜ ਸਿਧਾਂਤ ਵਿੱਚ ਔਚਿੱਤ ਨੂੰ ਵਿਸ਼ੇਸ਼ ਸਥਾਨ ਦਿੱਤਾ ਹੈ। ਅਰਸਤੂ ਨੇ ਆਪਣੇ ਗ੍ਰੰਥ ਪੋਇਟਿਕਸ ਦੇ ਵਿੱਚ ਇਸ ਗੁਣ ਦੇ ਉੱਤੇ ਬਲ ਦਿੱਤਾ ਹੈ, ਪਰੰਤੂ ਪੱਛਮੀ ਕਾਵਿ ਸ਼ਾਸਤਰ ਵਿੱਚ ਸ਼ੈਲੀ ਦੇ ਤੱਤਾਂ ਦੇ ਔਚਿੱਤ ਸੰਬੰਧੀ ਬਹੁਤ ਵਿਚਾਰ ਕੀਤਾ ਗਿਆ ਹੈ, ਜਦਕਿ ਭਾਰਤੀ ਆਚਾਰਿਆ ਕੇਸ਼ਵ ਮੇਦਨ ਨੇ ਰਸ ਭਾਵ ਨੂੰ ਹੀ ਕਾਵਿ ਦੀ ਆਤਮਾ ਘੋਸ਼ਿਤ ਕੀਤਾ ਹੈ, ਪਰੰਤੂ ਉਹਨ ਰਸ ਦੀ ਆਤਮਾ ਕੀ ਹੈਗੀ ਹੈ ਔਚਿੱਤ ਹੈ। ਹੁਣ ਦੇਖੋ ਕਹਿੰਦੇ ਪੱਛਮ ਦੇ ਵਿੱਚ ਵੀ ਇਸ ਸਿਧਾਂਤ ਦੇ ਬਾਰੇ ਗੱਲ ਕੀਤੀ ਗਈ ਹੈਗੀ ਹੈ ਜਿਵੇਂ ਹੋਰ ਤਰੀਕੇ ਦੇ ਨਾਲ, ਜਿਵੇਂ ਅਰਸਤੂ ਦਾ ਜਿਹੜਾ ਗ੍ਰੰਥ ਹੈਗਾ ਸੀ ਪੋਇਟਿਕਸ ਦੇ ਵਿੱਚ ਵੀ ਇਸ ਗੁਣ ਉੱਤੇ ਬਲ ਦਿੱਤਾ ਗਿਆ ਸੀ, ਪਰ ਉਹਨਾਂ ਨੇ ਸ਼ੈਲੀ ਦੇ ਤੱਤਾਂ ਦੇ ਨਾਲ ਔਚਿੱਤ ਨੂੰ ਜੋੜਿਆ ਸੀ, ਜਦਕਿ ਇੱਥੇ ਰਸ ਦੀ ਆਤਮਾ ਦੱਸੀ ਗਈ ਹੈਗੀ ਹੈ ਔਚਿੱਤ। ਉਹ ਲਿਖਦੇ ਨੇ ਪ੍ਰਾਕਿਵ ਕਰੀ, ਇਹ ਥੋੜਾ ਗਲਤ ਹੈ ਦੱਸਿਆ ਹੋਇਆ ਵਾ, ਇਹ ਵਾਲੀ ਜਿਹੜੀ ਨਾਮਕ ਕਹਿੰਦੇ ਰਚਨਾ ਦੇ ਵਿੱਚ ਅਲੰਕਾਰ ਤੇ ਉਸਦੇ ਗੁਣ ਦੋਸ਼ਾਂ ਦਾ ਵਿਚੇਚਨ ਕਰਨ ਤੋਂ ਪਿੱਛੋਂ ਹੁਣ ਮੈਂ ਆਨੰਦ ਅਨੁਭੂਤੀ ਦੇ ਵਿੱਚ ਚਮਤਕਾਰ ਉਤਪੰਨ ਕਰਨ ਵਾਲੇ ਤੇ ਰਸ ਜੀਵਨ ਔਚਿੱਤ ਤੱਤ ਤੇ ਵਿਚਾਰ ਜਿਹੜਾ ਕਰਦਾ ਹਾਂ। ਇਹ ਔਚਿੱਤ ਵਿਚਾਰ ਚਰਚਾ ਦੇ ਬਾਰੇ ਉਹਨਾਂ ਨੇ ਇੱਥੇ ਕਿਹਾ ਹੈ। ਇਹ ਚੀਜ਼ ਰਹਿਣ ਦੋ, ਸਕਿੱਪ ਕਰ ਦੋ ਇਹ ਵਾਲੀ ਚੀਜ਼। ਅੱਗੇ ਆਇੰਦਾ ਗਵਾ ਔਚਿੱਤ ਵਿਚਾਰ ਚਰਚਾ ਦੇ ਬਾਰੇ ਸਾਰ ਦੱਸਿਆ ਗਵਾ, ਲਾਸਟ ਇਹ ਹੈਗਾ ਇਸ ਦੇ ਵਿੱਚ ਜਿੰਨਾ ਵੀ ਪੜ੍ਹਿਆ ਉਸਦਾ ਕੀ ਸੰਖੇਪ ਇਹਨਾਂ ਨੇ ਸਾਰ ਦਿੱਤਾ ਹੋਇਆ। ਕਹਿੰਦੇ ਸੰਖੇਪ ਵਿੱਚ ਕਿਹਾ ਜਾ ਸਕਦਾ ਹੈ ਕਿ ਔਚਿੱਤ ਕਾਵਿ ਦਾ ਕੋਈ ਅੰਗ ਜਾਂ ਤੱਤ ਨਹੀਂ ਹੈਗਾ, ਸਗੋਂ ਕਾਵਿ ਦੇ ਸਾਰੇ ਅੰਗ ਜਾਂ ਤੱਤ ਵਿੱਚ ਵਿਆਪਕ ਇੱਕ ਗੁਣ ਹੈ ਜਿਹੜਾ ਸਤਿਕਾਰ ਦੀ ਉੱਚ ਦ੍ਰਿਸ਼ਟੀ ਕਾਰਨ ਉਤਪੰਨ ਹੋਇਆ ਹੁੰਦਾ ਹੈ। ਠੀਕ ਹੈ, ਮਤਲਬ ਇਹ ਕਾਵਿ ਦਾ ਕੋਈ ਅੰਗ ਨਹੀਂ ਹੈਗਾ ਸੀ। ਇਸ ਦੇ ਵਿੱਚ ਅਸੀਂ ਇਹ ਦੇਖਦੇ ਹਾਂ ਕਿ ਕਿਹੜੀ ਰਚਨਾ ਜਿਹੜੀ ਚੀਜ਼ ਹੈਗੀ ਆ ਉੱਤਮ ਤਰੀਕੇ ਨਾਲ ਸਹੀ ਤਰੀਕੇ ਨਾਲ ਕਿਹੜੀ ਜਗ੍ਹਾ ਦੇ ਉੱਤੇ ਸਹੀ ਤਰੀਕੇ ਨਾਲ ਆਉਂਦੀ ਹੈਗੀ ਹੈ। ਉੱਚ ਦ੍ਰਿਸ਼ਟੀ ਦਾ ਮਾਪ ਸਮੇਂ ਦੀ ਸੰਸਕ੍ਰਿਤੀ ਵਿੱਚ ਪਰਿਵਰਤਨ ਆਉਣ ਨਾਲ ਉਚਿਤ ਅਨੁਚਿਤ ਦੀ ਧਾਰਨਾ ਵਿੱਚ ਆਉਂਦਾ ਰਹਿੰਦਾ ਹੈ। ਇਸ ਤੋਂ ਇਲਾਵਾ ਇੱਕ ਸਮਾਜ ਵਿੱਚ ਸੰਸਕ੍ਰਿਤ ਦੀਆਂ ਪਰਸਪਰ ਵਿਰੋਧੀ ਕੀਮਤਾਂ ਪ੍ਰਚਲਿਤ ਹੁੰਦੀਆਂ ਹਨ, ਇਸ ਲਈ ਵੱਖਰੀਆਂ ਕੀਮਤਾਂ ਦੇ ਅਨੁਯਾਜੀ ਸਾਹਿਤਕਾਰਾਂ ਲਈ ਔਚਿੱਤ ਦ੍ਰਿਸ਼ਟੀ ਵੀ ਵੱਖਰੀ ਵੱਖਰੀ ਹੁੰਦੀ ਹੈ। ਮਤਲਬ ਹੁਣ ਦੇਖੋ ਕਿ ਕਹਿੰਦੇ ਕਿ ਸਮੇਂ ਦੇ ਨਾਲ ਨਾਲ ਹਰ ਇੱਕ ਚੀਜ਼ ਦੇ ਵਿੱਚ ਪਰਿਵਰਤਨ ਆਉਂਦਾ ਹੈ, ਤੇ ਉਸੇ ਤਰੀਕੇ ਨਾਲ ਜਦੋਂ ਰਚਨਾਵਾਂ ਹੁੰਦੀਆਂ ਨੇ ਉਹਨਾਂ ਦੇ ਵੀ ਵਿੱਚ ਪਰਿਵਰਤਨ ਆਉਂਦਾ ਹੈਗਾ ਵਾ, ਕਦਰਾਂ ਕੀਮਤਾਂ ਜਿਹੜੀਆਂ ਹੁੰਦੀਆਂ ਨੇ ਵਿਰੋਧੀ ਉਹ ਵੀ ਪ੍ਰਚਲਿਤ ਰਹਿੰਦੀਆਂ ਨੇ।
ਸੋ ਕਹਿੰਦੇ ਕਿ ਸਾਹਿਤਕਾਰ ਜਿਹੜੇ ਹੈਗੇ ਨੇ ਉਹਨਾਂ ਲਈ ਔਚਿਤ ਦ੍ਰਿਸ਼ਟੀ ਵੀ ਕਹਿੰਦੇ ਵੱਖਰੀ ਵੱਖਰੀ ਹੁੰਦੀ ਹੈ। ਰਚਨਾ ਵਿੱਚ ਕੁਝ ਗੱਲਾਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਸਭ ਨੂੰ ਪ੍ਰਵਾਨ ਹੁੰਦੀਆਂ ਨੇ, ਕੁਝ ਗੱਲਾਂ ਸੰਬੰਧੀ ਮਤਭੇਦ ਵੀ ਹੋ ਸਕਦਾ ਹੈ। ਇਸ ਮਤਭੇਦ ਦਾ ਆਧਾਰ ਵੀ ਆਪਣੇ ਵਿਆਪਕ ਰੂਪ ਵਿੱਚ ਔਚਿਤ ਵਿਚਲਾ ਭੇਦ ਹੀ ਹੈ। ਕਈ ਗੱਲਾਂ ਦੇ ਉੱਤੇ ਰਚਨਾਕਾਰ ਸਹਿਮਤ ਹੁੰਦੇ ਨੇ, ਕਈਆਂ ਦੇ ਵਿੱਚ ਨਹੀਂ ਕਿ ਉਹ ਚਿੱਤੇ ਦੇ ਵਿੱਚ ਕਿਹੜੀ ਚੀਜ਼ ਆਣੀ ਚਾਹੀਦੀ ਹੈ ਕਿਹੜੀ ਨਹੀਂ। ਸੋ ਇਹਨਾਂ ਦੇ ਵਿੱਚ ਵੀ ਇੱਕ ਇਹ ਵੀ ਇਸਦਾ ਇੱਕ ਵਿਆਪਕ ਰੂਪ ਹੈਗਾ ਹੈ ਕਿ ਉਹ ਚਿੱਤੇ ਦੇ ਵਿੱਚ ਭੇਦ। ਸੰਸਕ੍ਰਿਤ ਆਚਾਰਿਆ ਅਨੁਸਾਰ ਕਾਵਿ ਦਾ ਮਨੋਰਥ ਅਜਿਹਾ ਸੋਹਜਮਈ ਬਿੰਬ ਸਿਰਜਣਾ ਹੈ ਜਿਹੜਾ ਸੋਹਦਰ ਦੀ ਉਦਾਤ ਭਾਵਨਾਵਾਂ ਦਾ ਆਲੰਬਨ ਕਰ ਸਕੇ। ਇਹ ਬਿੰਬ ਕਾਵਿ ਦੇ ਸਮੂਹ ਤੱਤਾਂ ਦੇ ਉੱਚੇ ਸੰਗਠਨ ਦੇ ਨਾਲ ਹੀ ਖੜਾ ਹੁੰਦਾ ਹੈ। ਲੋਕ ਪ੍ਰਚਲਿਤ ਮਰਿਆਦਾ ਅਨੁਸਾਰ ਜਿੰਨਾ ਭਾਵਨਾਵਾਂ ਨੂੰ ਸੋਹਜਮਈ ਖਿਆਲ ਕੀਤਾ ਜਾਂਦਾ ਹੈ, ਉਸ ਦਾ ਸੰਚਾਰ ਹੀ ਸੋਹਦਰ ਦੇ ਜਜ਼ਬਿਆਂ ਨੂੰ ਟੁੰਬ ਸਕਦਾ ਹੈ। ਬਸ ਇੰਨਾ ਠੀਕ ਹੈਗਾ। ਸੋ ਮੇਨ ਅਸੀਂ ਅੱਜ ਇਹ ਪੜ੍ਹਿਆ ਹੈਗਾ ਵਾ, ਇੰਨਾ ਹੀ ਹੈਗਾ ਵਾ। ਰੁਕ ਜਾਓ, ਮੈਨੂੰ ਦੇਖ ਲੈਣ ਦਿਓ, ਅੱਗੇ ਰਹਿ ਤੇ ਨਹੀਂ ਗਿਆ। ਨਹੀਂ, ਅੱਗੇ ਹੋਣਗੇ ਸਾਡੇ ਕੋਲ ਅਲੰਕਾਰ। ਸੋ ਮੇਨ ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਔਚਿਤ ਦੇ ਬਾਰੇ ਪੜ੍ਹਿਆ ਹੈਗਾ ਵਾ, ਫਿਰ ਬਸ ਇਸ ਤੋਂ ਬਾਅਦ ਜਿਨ੍ਹਾਂ ਜਿਨ੍ਹਾਂ ਨੇ ਇਸਦੇ ਬਾਰੇ ਵਿਚਾਰ ਦਿੱਤੇ ਹੈਗੇ ਸੀ, ਜਿਹੜੇ ਆਚਾਰਿਆ ਨੇ, ਹਰ ਇੱਕ ਨੇ ਇਸਤੇ ਮਤਲਬ ਦੱਸਿਆ ਜ਼ਰੂਰ ਹੈਗਾ ਹੈ। ਹਾਂ, ਉਹ ਵੱਖਰੀ ਗੱਲ ਹੈਗਾ ਵਾ, ਕਿਸੇ ਨੇ ਕਿਸੇ ਤਰੀਕੇ ਦੇ ਨਾਲ ਇਸਨੂੰ ਦੱਸਿਆ, ਕਿਸੇ ਨੇ ਕਿਸੇ ਤਰੀਕੇ ਦੇ ਨਾਲ ਦੱਸਿਆ ਹੈਗਾ ਵਾ, ਬਟ ਹਰ ਇੱਕ ਦੀ ਆਪਣੀ ਆਪਣੀ ਧਾਰਨਾ ਜਿਹੜੀ ਹੈਗੀ ਆ, ਇਸ ਦੀ ਜ਼ਰੂਰ ਜਿਹੜੀ ਹੈਗੀ ਆ ਉਹ ਆਉਂਦੀ ਹੈਗੀ ਆ। ਠੀਕ ਹੈ, ਇੱਕ ਮਿੰਟ ਰੁਕੋ ਜ਼ਰਾ। ਠੀਕ ਹੈ, ਥੋੜਾ ਜਿਹਾ ਨਾ ਅਲੰਕਾਰ ਪੜ੍ਹ ਲਈਏ ਕਿਉਂਕਿ ਹਜੇ ਨਾ ਟਾਈਮ ਹੈਗਾ ਹੈ। ਓਕੇ, ਸੋ ਅਲੰਕਾਰ ਦੇ ਬਾਰੇ ਸਾਨੂੰ ਪਤਾ ਹੀ ਹੈਗਾ, ਅਲੰਕਾਰ ਜਾਣ ਪਹਿਚਾਣ, ਅਲੰਕਾਰ ਸੰਪ੍ਰਦਾਇ ਬਾਰੇ ਕਿ ਸਭ ਤੋਂ ਪਹਿਲਾਂ ਅਲੰਕਾਰ ਸ਼ਬਦ ਦੇ ਅਰਥ ਬਾਰੇ ਵਿਚਾਰ ਦਿੱਤੇ ਜਾਂਦੇ ਨੇ। ਮੇਨ ਅਸੀਂ ਅਲੰਕਾਰ ਦੀ ਪਰਿਭਾਸ਼ਾ ਦੇ ਉੱਤੇ ਹੀ ਆਉਂਦੇ ਹਾਂ। ਅਲੰਕਾਰ ਦਾ ਕੋਸ਼ ਅਰਥਾਤ ਕੀ ਹੁੰਦਾ ਹੈ, ਗਹਿਣਾ ਹੈ। ਸੰਸਕ੍ਰਿਤ ਕਾਵਿ ਸ਼ਾਸਤਰ ਵਿੱਚ ਕਾਵਿ ਸ਼ਾਸਤਰ ਨੂੰ ਵੀ ਅਲੰਕਾਰ ਸ਼ਾਸਤਰ ਦਾ ਨਾਮ ਦਿੱਤਾ ਜਾ ਰਿਹਾ ਹੈ। ਮਤਲਬ ਜਿਹੜਾ ਸੰਸਕ੍ਰਿਤ ਕਾਵਿ ਸ਼ਾਸਤਰ ਸੀ, ਉਸਦੇ ਵਿੱਚ ਕਾਵਿ ਸ਼ਾਸਤਰ ਨੂੰ ਵੀ ਅਲੰਕਾਰ ਸ਼ਾਸਤਰ ਦਾ ਨਾਮ ਦਿੱਤਾ ਜਾ ਰਿਹਾ ਹੈ। ਬਹੁਤ ਸਾਰੇ ਕਾਵਿ ਸ਼ਾਸਤਰੀਆਂ ਨੇ ਅਜਿਹੀ ਰੁਚੀ ਦਾ ਵਿਰੋਧ ਕੀਤਾ ਹੈ, ਉਹ ਕਿਉਂਕਿ ਉਹਨਾਂ ਦੇ ਖਿਆਲ ਵਿੱਚ ਜਿਸ ਵਸਤੂ ਅਲੰਕਾਰ ਰਾਹੀਂ ਸਜਾ ਸਵਾਰ ਕੇ ਪੇਸ਼ ਕੀਤਾ ਜਾਂਦਾ ਹੈ, ਅਲੰਕਾਰ ਨਾਲੋਂ ਬਹੁਤ ਮਹੱਤਵ ਰੱਖਦੀ ਹੈਗੀ ਹੈ। ਕਿ ਜਿਸ ਅਰਥਾਂ ਦੇ ਵਿੱਚ ਅਸੀਂ ਇਹਨਾਂ ਨੂੰ ਰੱਖਿਆ ਹੈਗਾ ਵਾ, ਉਸ ਤੋਂ ਜ਼ਿਆਦਾ ਵੀ ਇਸਦੇ ਜਿਹੜੇ ਅਰਥ ਉਹ ਹੈ। ਕਾਵਿ ਸ਼ਾਸਤਰ ਨੇ ਅਲੰਕਾਰ ਤੇ ਅਲੰਕਾਰਿਆ ਦੇ ਇਸ ਅੰਤਰ ਵਿੱਚ ਸਦਾ ਧਿਆਨ ਰੱਖਿਆ ਹੈ। ਅਲੰਕਾਰ ਨੂੰ ਕਾਵਿ ਸ਼ਾਸਤਰ ਵਿੱਚ ਵਧੇਰੇ ਮਹੱਤਵ ਦੇਣ ਵਾਲੇ ਆਚਾਰੀਆਂ ਦਾ ਸੰਪ੍ਰਦਾਇ ਹੌਲੀ ਹੌਲੀ ਇੰਨਾ ਜ਼ੋਰ ਫੜ ਗਿਆ ਕਿ ਕਾਵਿ ਸ਼ਾਸਤਰ ਨੂੰ ਪਾਠਕ ਅਲੰਕਾਰ ਸ਼ਾਸਤਰ ਦੇ ਨਾਲ ਅਭੇਦ ਕਰਨ ਲੱਗ ਪਏ। ਮਤਲਬ ਜਿਵੇਂ ਕਹਿੰਦੇ ਨਾ ਕਿ ਕਿਸੇ ਚੀਜ਼ ਦਾ ਜ਼ੋਰ ਜ਼ਿਆਦਾ ਹੋ ਗਿਆ, ਕਿ ਪਹਿਲਾਂ ਤਾਂ ਇਹ ਕਾਵਿ ਸ਼ਾਸਤਰ ਦੇ ਵਿੱਚ ਹੈਗਾ ਸੀ ਅਲੰਕਾਰ ਸ਼ਾਸਤਰ, ਯਾਨੀ ਕਿ ਦੋਨਾਂ ਨੂੰ ਇੱਕੋ ਹੀ ਮੰਨ ਲਿਆ ਜਾਂਦਾ ਸੀ, ਬਟ ਕਿ ਹੌਲੀ ਹੌਲੀ ਇਸ ਦੇ ਵਿੱਚ ਉਸਨੇ ਜ਼ੋਰ ਫੜਨਾ ਸ਼ੁਰੂ ਕਰ, ਇਸ ਦਾ ਜਿਹੜਾ ਹੈਗਾ ਸੀ ਖੇਤਰ ਉਹ ਵਿਸ਼ਾਲ ਹੋਣਾ ਸ਼ੁਰੂ ਹੋ ਗਿਆ। ਸੋ ਇਸਨੂੰ ਉਹਨਾਂ ਦੇ ਨਾਲੋਂ ਅਭੇਦ ਉਹ ਕਰਨ ਲੱਗੇ। ਮਤਲਬ ਇਹ ਵੱਖਰੀ ਚੀਜ਼ ਹੈਗੀ ਆ, ਕਾਵਿ ਸ਼ਾਸਤਰ ਸਾਡੇ ਕੋਲ ਵੱਖਰਾ ਹੈਗਾ। ਅਲੰਕਾਰ ਦੀ ਗੱਲ ਆਚਾਰੀਆ ਭਰਤ ਮੁਨੀ ਤੋਂ ਹੀ ਆਰੰਭ ਹੋ ਜਾਂਦੀ ਹੈ। ਫਿਰ ਦੇਖ ਲਓ ਉਹਨਾਂ ਦਾ ਨਾਮ ਹੋ ਗਿਆ, ਉਸ ਨੂੰ ਵਾਚਕ ਅਭਿਨੇ ਦਾ ਅੰਗ ਬਣਾਉਂਦਾ ਹੈ ਜੋ ਨਾਟਕ ਦੇ ਕਾਵਿ ਪਾਠ ਵਿੱਚ ਪ੍ਰਤੀਨਿਧਤਾ ਪ੍ਰਾਪਤ ਕਰਦਾ ਹੈ। ਉਹ ਚਾਰ ਅਲੰਕਾਰਾਂ ਦਾ ਜ਼ਿਕਰ ਕਰਦਾ, ਉਪਮਾ, ਦੀਪਕ, ਰੂਪਕ ਤੇ ਯਮਕ। ਪਿੱਛੋਂ ਅਲੰਕਾਰ ਸੰਪ੍ਰਦਾਇ ਵਿੱਚ ਅਣਗਿਣਤ ਹੋਰ ਅਲੰਕਾਰਾਂ ਦਾ ਵਾਧਾ ਹੈ। ਮਤਲਬ ਉਹਨਾਂ ਨੇ ਕੀ ਕਿਹਾ ਸੀ, ਮੇਨ ਉਹਨਾਂ ਨੇ ਚਾਰ ਅਲੰਕਾਰਾਂ ਦੇ ਉੱਤੇ ਹੀ ਜ਼ੋਰ ਦਿੱਤਾ ਸੀ, ਬਟ ਹੁਣ ਤੁਸੀਂ ਦੇਖੋ ਗਿਣਤੀ ਕਿਹਦੇ ਦੀ ਕਿਤੇ ਪਹੁੰਚ ਗਈ ਨੇ। ਉਹੀ ਆ ਗਿਆ ਕਿ ਪਿੱਛੋਂ ਅਲੰਕਾਰ ਸੰਪ੍ਰਦਾਇ ਦੇ ਵਿੱਚ ਸਾਨੂੰ ਬਹੁਤ ਸਾਰੇ ਅਣਗਿਣਤ ਅਲੰਕਾਰ ਮਿਲਦੇ ਨੇ। ਭਰਤਮੁਨੀ ਤੋਂ ਪਿੱਛੋਂ ਵਾਮਨ ਨੇ ਸਭ ਅਲੰਕਾਰ ਪ੍ਰਗਟਾਵਿਆਂ ਨੂੰ ਉਪਮਾ ਪਰੰਪਰਾ ਦੇ ਪੱਖ ਦੱਸਿਆ। ਉਹਨਾਂ ਨੇ ਵਾਮਨ ਜਿਹੜੇ ਹੈਗੇ ਸੀ, ਉਹਨਾਂ ਨੇ ਸਭ ਅਲੰਕਾਰ ਪ੍ਰਗਟਾਵਿਆਂ ਨੂੰ ਉਪਮਾ ਪਰੰਪਰਾ ਦੇ ਵਿੱਚ ਰੱਖਿਆ। ਇਸ ਤੋਂ ਪਿੱਛੋਂ ਆਉਣ ਵਾਲੇ ਆਚਾਰੀਆ ਨੇ ਉਸ ਦੀ ਗੱਲ ਦਾ ਉਵੇਂ ਹੀ ਪ੍ਰਵਾਨ ਕੀਤਾ, ਪਰੰਤੂ ਅਲੰਕਾਰ ਨੂੰ ਕਾਵਿ ਰਚਨਾ ਦੇ ਸੰਦਰਭ ਵਿੱਚ ਮੂਲ ਸਥਾਨ ਪ੍ਰਦਾਨ ਕੀਤਾ। ਮਤਲਬ ਗੱਲ ਨੂੰ ਉਸੇ ਤਰੀਕੇ ਦੇ ਨਾਲ ਉਹਨਾਂ ਨੇ ਲਿਆ, ਪਰ ਉਹਨਾਂ ਨੇ ਅਲੰਕਾਰ ਨੂੰ ਇੱਕ ਵਿਸ਼ੇਸ਼ ਜਗ੍ਹਾ ਜਿਹੜੀ ਇਸ ਕਾਵਿ ਦੇ ਵਿੱਚ ਪ੍ਰਦਾਨ ਕਰਨੀ ਸ਼ੁਰੂ ਕਰ ਦਿੱਤੀ। ਉਹ ਅਲੰਕਾਰ ਵਿੱਚ ਰੂਪ ਦੀ ਸੁੰਦਰਤਾ ਉੱਪਰ ਬਲ ਦਿੰਦੇ ਹਨ। ਅਲੰਕਾਰ ਨੂੰ ਇੱਕ ਪਾਸੇ ਸੰਕੁਚਿਤ ਅਰਥ ਪ੍ਰਦਾਨ ਕਰਕੇ ਕਾਵਿ ਰਚਨਾ ਦੇ ਕੇਵਲ ਬਾਹਰਲੇ ਸ਼ਿੰਗਾਰ ਦੇ ਨਾਲ ਜੋੜਿਆ ਗਿਆ, ਦੂਜੇ ਪਾਸੇ ਅਲੰਕਾਰ ਨੂੰ ਅਤਿਅੰਤ ਵਿਆਪਕ ਅਰਥ ਦੇ ਕੇ ਕਵਿਤਾ ਦੀ ਜਿੰਦ ਜਾਨ ਵੀ ਸਮਝ ਗਿਆ। ਮਤਲਬ ਇਸ ਨੂੰ ਦੋ ਪਾਸੇ ਰੱਖਿਆ ਗਿਆ, ਇੱਕ ਤਾਂ ਇਸ ਨੂੰ ਬਾਹਰਲੇ ਤੌਰ ਤੇ ਸਵੀਕਾਰ ਕੀਤਾ ਗਿਆ, ਸੈਕਿੰਡ ਇਸ ਨੂੰ ਜਿੰਦ ਜਾਨ ਦੇ ਤੌਰ ਤੇ ਸਵੀਕਾਰ ਕੀਤਾ ਗਿਆ।
आचार्य ने कहा कि अलंकार कविता विच जो कुछ भी सुंदर या उस नूं सुंदर रूप कह सकदे हन दा नां है। काव्य प्रगटाव दे खेतर विच विश्लेषण करदिआं भावे ने दस्सिआ कि अलंकार काव्य दे विच उवें ही सरबर हाजिर हुंदे ने जिवें सृष्टि दे विच परमात्मा। कि कविता दे विच अलंकार होना जरूरी है, जिवें उसे तरीके दे नाल जिवें सृष्टि दे विच परमात्मा वसदा हैगा वा। भरत मुनि ने नाट्य शास्त्र दे विच केवल 4 अलंकार गिणे ने, परंतु अपो दीक्षित दे वेले तक अलंकारा की गिनती जिहड़ी हैगी सी वो 125 हो चुकी सी। इस तरह अलंकार काव्य दे सारे घेरे विच व्यापक मन्ने जा सकते हैं। बट इन्ना ही करवावांगी अज दे, ठीक है? और चित्ते पढ़े अज ते अलंकार दे बारे थोड़ी जी एक्सप्लेनेशन पढ़ी है कि दस्या है कि अलंकार जड़े कि असी किन्ना के उन्हों कितों तक मन्या गया, पर कहिंदे काव्य दे विच एक मेन तत्व दे रूप दे विच आए। नेक्स्ट करांगे असी अलंकार दा महत्व, इन्हां दा विकास, इह वी मैनूं वेखणा पैणा मैं केड़ी केड़ी चीज करवानी है केड़ी केड़ी नहीं। होंद विधि कारजी महत्व आ जाएगा इसका, यह चीज थोड़ी जी ना ज्यादा आ गई है। सो यह असी कल तो स्टार्ट करांगे अगे, बाकी तुसी वीडियोस देखते रहो। थैंक यू।